अस्सलाम वालेकुम स्टूडेंट स्टूडेंट उम्मीद है कि तुम सारे खैरियत ना लवोगे। तो यह लैक्चर पंजाबी दा उन्हां लोगों लिए जिन्होंने पंजाबी नहीं पढ़ना आती, ताकि उन्होंने पंजाबी पढ़नी आ जाए तो अपना एनालिसिस खुद कर सकन। चलो फिर पंजाबी शुरू कर दें। पंजाबी लसानियत डॉक्टर शहबाज मलिक तारुफ। आपका असल ना मुहम्मद शहबाज मलिक है, पर इलमी अदबी हलकियां वेच डॉक्टर शहबाज मलिक के नाँ नाल मशहूर ने। 3 अप्रैल 1937 लाहौर विच मलिक दीन मुहम्मद के घर पैदा हुए। मुहम्मद दीन कक्के जिया पठान ते तहसील पसरूर जिला सियालकोट के वसिंग सन। उतों हिजरत करके लाहौर आ गए। शहबाज मलिक ने मैट्रिक का इम्तहान पास करन मगरों घरेलू मजबूरियां हथों ब्रेंडर्थ लाहौर रोड लाहौर की एक दुकान उत्ते मुलाजमत शुरू कर दी, ते नाल नाल तलीम भी जारी रखी। पंजाबी फाजल एफ़ए ते बीए दे इम्तहानात पास करन मगरों पंजाब यूनिवर्सिटी तो एमए पंजाबी 1972 नू कीता। 1976 शोभा पंजाबी ओरिएंटल कॉलेज पंजाब यूनिवर्सिटी लाहौर विच लैक्चरार मुकरर होए। 1982 अहमद यार मुरालवी बारे तहकीकी मुकालिया लिख के पीएचडी दी डिग्री हासिल कीती। आप तरक्की करदे करदे शोभाए पंजाबी दे चेयरपर्सन मुकरर होए बन गए, ते इसी हैसियत ना रिटायर होए। आप कई वरे तहकीकी मुबालगा खोज ते महीना वार लहरां दे मदीर भी रहे। अजकल पंजाब यूनिवर्सिटी विच प्रोफेसर अमृत ने ते पंजाबी जुबान दा अदब लई कम कर रहे ने। आप दियां 3 दर्जन दे लगभग किताबां हुण तिकर छप चुकियां ने, जिन्हां विचों कुछ अहम ना दर्जा जैल ने। पक्की रोटी खुर्द जंगनामा कबल ते पंजाबी मिर्सिया पंजाबी लसानियत साढ़े आखन नितारे आज़ादी दे मुजाहिद लखारी जंगनामा पीर मुहम्मद कासमी मौलवी अहमद यार मुरालवी फिकर ते फन गुवेड सस्सी पुनू हाफज बरखुरदार पंजाबी किताबियत जिल्द अव्वल ते जिल्द दोम विचार मेरियां भारत फेरियां रूप रंग वगैरह। पंजाबी लसानियत दा वेरवा। पंजाबी लसानियत अपने मौजू दे इतबार नाल पंजाबी शाह मक्खी विच लिखी गई पहली किताब है, जिहड़ी 1977 पहली वार 1989 दूजी वार ते 1996 तीजी वार छपी। मेरे जेर मुतालिया किताब का पहला एडिशन है जिन्हों मेरी लाइब्रेरी ने छापिया है। किताब के कुल सफ़े 221 ने। किताब के आखिर विच छटकारली गल दे उनवान नाल डॉक्टर वाहिद कुरैशी का लिखिया दफाचा भी शामिल है। किताब के अबवाब की तफसील दर्जा ज़ैल है। पहला अबाब लसानियत की जान पहचान, लसानियत की है, लसानी मुतालिया का तरीकी वेरवा, लसानी मुतालिया के अड्डो अड रंग। दूजा अबाब पंजाब सूती रात पंजाबी जुबान का कुनबा, पंजाबी जुबान का लसानी ढांचा, पंजाबी जुबान ते सूती बनकर। तीजा भाव पंजाबी जुबान दे इलाकई रूप, लसानी जोग्राफिया, पंजाबी दियां इलाकई बोलियां। चौथा भाव पंजाबी जुबान दे अदबी रूप, पंजाबी जुबान का अदबी रवायत का मुढ, पंजाबी अदब की मुसलमानी रवायत, पंजाबी अदब की सुखी रवायत, पंजाबी जुबान का जुका अदबी रूप। सवाल नंबर 1, लसानियत की तारीफ करो, नीज जुबान ते समाज के आपसी रिश्ते बारे बहस करो।
ਲਿਸਾਨ ਅਰਬੀ ਜ਼ੁਬਾਨ ਦਾ ਲਫ਼ਜ਼ ਏ ਜਿਹਦਾ ਮਤਲਬ ਜ਼ੁਬਾਨ ਜਾਂ ਜੀਭ ਏ। ਲਿਸਾਨ ਤੋਂ ਲਿਸਾਨੀਅਤ ਬੁਨਿਆਦ ਏ ਜਿਹਨੂੰ ਅੰਗਰੇਜ਼ੀ ਵਿੱਚ ਲਿੰਗਵਿਸਟਿਕ, ਹਿੰਦੀ ਵਿੱਚ ਭਾਸ਼ਾ, ਸ਼ਸ਼ਤਰੀ ਗੌਰਮੁਖੀ ਪੰਜਾਬ ਵਿੱਚ ਭਾਸ਼ਾ ਵਿਗਿਆਨ ਅਤੇ ਉਰਦੂ ਪੰਜਾਬੀ ਵਿੱਚ ਲਿਸਾਨੀਅਤ ਆਖਦੇ ਨੇ। ਇਸ ਲਈ ਹਵਾਲੇ ਨਾਲ ਲਿਸਾਨੀਅਤ ਜ਼ੁਬਾਨ ਜਾਂ ਜ਼ੁਬਾਨਾਂ ਦੇ ਇਲਮ ਨੂੰ ਆਖਿਆ ਜਾਂਦਾ ਏ। ਮੌਜੂਦਾ ਅਹਿਦ ਵਿੱਚ ਇਹ ਇਲਮ ਬਾਕਾਇਦਾ ਇੱਕ ਸਾਇੰਸ ਦਾ ਰੂਪ ਧਾਰ ਚੁੱਕਿਆ ਹੈ। ਲਿਸਾਨੀਅਤ ਲਿੰਗਵਿਸਟਿਕ ਅਤੇ ਸੁਤੀਆਤ ਫੈਂਟਿਕਸ ਫੋਨਾਟਿਕਸ ਉਹ ਨਿਜ਼ਾਮ ਨੇ ਜਿਨ੍ਹਾਂ ਦਾ ਮਕਸਦ ਜ਼ੁਬਾਨ ਨੂੰ ਪੂਛਣਾ ਮੁਤਾਲਿਆ ਕਰਨਾ ਹੁੰਦਾ ਹੈ। ਲਿਸਾਨੀਅਤ ਅਤੇ ਸੁਤੀਆਤ ਨੂੰ ਜਿਹੜਾ ਇਲਮ ਵਜੂਦ ਵਿੱਚ ਲਿਆਂਦਾ ਹੈ ਉਹਨੂੰ ਲਿਸਾਨੀ ਇਲਮ ਜਾਂ ਲਿੰਗਵਿਸਟਿਕ ਸਾਇੰਸ ਆਖਿਆ ਜਾਂਦਾ ਹੈ। ਜ਼ੁਬਾਨ ਬੋਲਣ ਅਤੇ ਸੁਣਨ ਦੇ ਅਮਲ ਨੂੰ ਅਮਲ ਤੋਂ ਵਜੂਦ ਵਿੱਚ ਆਉਂਦਾ ਹੈ। ਆਮ ਤੌਰ 'ਤੇ ਅਸੀਂ ਆਪਣੇ ਖਿਆਲ, ਅਹਿਸਾਸ, ਸੋਚ ਜਾਂ ਜਜ਼ਬੇ ਨੂੰ ਜ਼ਾਹਿਰ ਕਰਨ ਲਈ ਬੋਲਦੇ ਹਾਂ। ਇਸ ਲਿਹਾਜ਼ ਨਾਲ ਬੋਲਣਾ ਅਤੇ ਸੁਣਨਾ ਦੋ ਵੱਡੇ ਅਮਲ ਮਿੱਥੇ ਜਾ ਸਕਦੇ ਨੇ। ਇੱਕ ਵਿੱਚ ਅਸੀਂ ਆਪਣੇ ਮਫਹੂਮ ਨੂੰ ਜ਼ਾਹਿਰ ਕਰਦੇ ਹਾਂ ਅਤੇ ਦੂਜੇ ਵਿੱਚ ਉਸ ਮਫਹੂਮ ਨੂੰ ਸੁਣ ਕੇ ਸਮਝਦੇ ਹਾਂ। ਇਹ ਦੋਵੇਂ ਜ਼ਾਹਰੀ ਅਮਲ ਨੇ ਜੇ ਗਹਿਰਾਈ ਵਿੱਚ ਜਾ ਕੇ ਵੇਖਿਆ ਜਾਵੇ ਤਾਂ ਬੋਲਣ ਅਤੇ ਸੁਣਨ ਦੇ ਪਿੱਛੇ ਵੀ ਅਮਲ ਮੌਜੂਦ ਨੇ। ਜਿਵੇਂ ਕਿ ਇਨਸਾਨ ਆਪਣੇ ਮਤਲਬ, ਮਕਸਦ ਜਾਂ ਮਫਹੂਮ ਨੂੰ ਪਹਿਲਾਂ ਆਪਣੇ ਜ਼ਿਹਨ ਦੀ ਬੱਟੀ ਵਿੱਚ ਢਾਲਦਾ ਹੈ। ਇਹ ਮਕਸਦ ਜਾਂ ਮਦਾ ਫਿਕਰ ਜਾਂ ਸੋਚ ਦਾ ਰੂਪ ਵਟਾ ਕੇ ਮੁਨਜ਼ਮ ਆਵਾਜ਼ਾਂ ਜਾਂ ਅੱਖਰਾਂ ਦੀ ਸ਼ਕਲ ਜ਼ਾਹਿਰ ਹੁੰਦਾ ਹੈ ਜਿਹਨੂੰ ਜ਼ੁਬਾਨ ਆਖਿਆ ਜਾਂਦਾ ਹੈ। ਲਿਸਾਨੀਅਤ ਵਿੱਚ ਜ਼ੁਬਾਨ ਦੇ ਐਸੇ ਜ਼ਾਹਿਰੀ ਰੂਪ ਯਾਨੀ ਆਵਾਜ਼ਾਂ ਬਾਰੇ ਬਹਿਸ ਕੀਤੀ ਜਾਂਦੀ ਹੈ। ਜ਼ੁਬਾਨ ਅਤੇ ਸਮਾਜ ਦਾ ਰਿਸ਼ਤਾ, ਇੱਕ ਗੱਲ ਬਿਲਕੁਲ ਵਾਜ਼ਿਹ ਹੈ ਕਿ ਜ਼ੁਬਾਨ ਕਿਸੇ ਇੱਕ ਬੰਦੇ ਦੀ ਆਜ਼ਾਦ ਨਹੀਂ ਬਲਕਿ ਇਹ ਉਸ ਵੇਲੇ ਵਜੂਦ ਵਿੱਚ ਆਈ ਜਦੋਂ ਇਨਸਾਨਾਂ ਨੇ ਰਲ ਮਿਲ ਕੇ ਰਹਿਣਾ ਸ਼ੁਰੂ ਕੀਤਾ। ਇੱਕ ਇਨਸਾਨ ਨੇ ਆਪਣੀ ਕੋਈ ਗੱਲ ਜਾਂ ਮਦਾ ਦੂਜੇ ਇਨਸਾਨ ਤੀਕਰ ਅਪਣਾਉਣ ਲਈ ਇਸ਼ਾਰੇ ਜਿਸਮ ਦੀ ਕਿਸੇ ਹਰਕਤ ਜਾਂ ਮੂੰਹ ਦੀ ਕਿਸੇ ਆਵਾਜ਼ ਕੋਲੋਂ ਕੰਮ ਲਿਆ ਅਤੇ ਇਹੋ ਹੀ ਤਰੀਕਾ ਅੱਗੇ ਟੁਰ ਕੇ ਇਨਸਾਨੀ ਰਹਿਤਲ ਦੀ ਤਰੱਕੀ ਦੇ ਨਾਲ ਨਾਲ ਵਧਿਆ, ਬਾਕਾਇਦਾ ਜ਼ੁਬਾਨ ਦਾ ਰੂਪ ਧਾਰ ਗਿਆ। ਜ਼ੁਬਾਨ ਅਚਾਨਕ ਨਹੀਂ ਬਣਦੀ, ਇਹਦੇ ਲਈ ਇੱਕ ਲੰਮੇ ਅਰਸੇ ਦੀ ਜ਼ਰੂਰਤ ਹੁੰਦੀ ਹੈ। ਜ਼ੁਬਾਨ ਵਿੱਚ ਤਬਦੀਲੀਆਂ ਮੁਸਲਸਲ ਹੁੰਦੀਆਂ ਰਹਿੰਦੀਆਂ ਨੇ ਅਤੇ ਇਹੋ ਹੀ ਤਬਦੀਲੀਆਂ ਜ਼ੁਬਾਨ ਦੀ ਤਰੱਕੀ ਦਾ ਬਾਇਸ ਬਣਦੀਆਂ ਨੇ। ਇਹ ਤਬਦੀਲੀਆਂ ਕਦੀ ਨਹੀਂ ਰੁਕਦੀਆਂ। ਇਹੋ ਵਜ੍ਹਾ ਹੈ ਕਿ ਇੱਕ ਨਸਲ ਤੋਂ ਦੂਜੀ ਨਸਲ ਤੱਕ ਪਹੁੰਚਦੀਆਂ ਜ਼ੁਬਾਨ ਕਾਫੀ ਹੱਦ ਤੱਕ ਬਦਲ ਗਈ ਹੁੰਦੀ ਹੈ। ਜ਼ਮਾਨੇ ਦੀ ਲੋੜ ਮੁਤਾਬਿਕ ਕੁਛ ਲਫ਼ਜ਼ ਨਿਕਲਦੇ ਰਹਿੰਦੇ ਨੇ ਅਤੇ ਉਹਨਾਂ ਦੀ ਜਗ੍ਹਾ ਨਵੇਂ ਲਫ਼ਜ਼ ਸ਼ਾਮਲ ਹੋ ਜਾਂਦੇ ਨੇ। ਇੱਕ ਜਗ੍ਹਾ ਰਹਿਣ ਵਾਲੇ ਲੋਕਾਂ ਵਿੱਚ ਮੁਖਤਲਿਫ ਤਬਕੇ ਮੌਜੂਦ ਹੁੰਦੇ ਨੇ। ਇਹਨਾਂ ਤਬਕਿਆਂ ਦੀ ਜ਼ੁਬਾਨ ਇੱਕ ਹੁੰਦਿਆਂ ਵੀ ਇੱਕ ਖਾਸ ਨੁਮਾਇਤ ਨਾਲ ਵੱਖੋ ਵੱਖ ਸ਼ਕਲ ਵਿੱਚ ਮੌਜੂਦ ਹੁੰਦੀ ਹੈ। ਜਿਵੇਂ ਪੰਜਾਬੀ ਦਾ ਖਾਨ ਏ ਕਿ 12 ਕੋਹ 'ਤੇ ਬੋਲੀ ਬਦਲ ਜਾਂਦੀ ਹੈ। ਜ਼ੁਬਾਨ ਦੇ ਇਹਨਾਂ ਵੱਖੋ ਵੱਖ ਵਿੱਚ ਰੂਪ ਦਾ ਅੱਡੋ ਕਾਰਨ ਸਮਾਜੀ ਰਿਸ਼ਤਿਆਂ ਦੀ ਦੂਰੀ ਹੁੰਦਾ ਹੈ। ਕਿਉਂ ਜੇ ਇੱਕ ਥਾਂ ਰਹਿਣ ਵਾਲਾ ਇੱਕੋ ਥਾਂ ਹੀ ਮਿਲਦਾ ਜੁਲਦਾ ਅਤੇ ਮੇਲ ਵਰਤਨ ਰੱਖਦਾ ਹੈ। ਇਸ ਲਈ ਉਹਦੀ ਜ਼ੁਬਾਨ ਉੱਤੇ ਉਸੇ ਥਾਂ ਦੀ ਹਯਾਤੀ ਦਾ ਪਰਛਾਵਾਂ ਪਿਆ ਰਹਿੰਦਾ ਹੈ, ਜਦਕਿ ਇਹੋ ਹੀ ਅਮਲ ਇਹਦੇ ਤੋਂ ਕੁਝ ਦੂਰ ਆਪਣਾ ਇੱਕ ਵੱਖਰਾ ਘੇਰਾ ਬਣਾ ਕੇ ਹੁੰਦ ਵਿੱਚ ਆਉਂਦਾ ਹੈ ਅਤੇ ਇੰਜ ਰਹਿਤ ਅਤੇ ਦੂਰੀ ਦੇ ਹਿਸਾਬ ਨਾਲ ਜ਼ੁਬਾਨ ਦੇ ਸੂਤੀ ਨਿਜ਼ਾਮ ਨੂੰ ਅਲੱਗ ਅਲੱਗ ਕਰਦਾ ਹੈ। ਮਿਸਾਲ ਲਈ ਪੰਜਾਬੀ ਜ਼ੁਬਾਨ ਦੇ ਇਲਾਕਾਈ ਰੰਗ ਪੇਸ਼ ਕੀਤੇ ਜਾ ਸਕਦੇ ਨੇ, ਜਿਹੜੇ ਇੱਕ ਜ਼ੁਬਾਨ ਪੰਜਾਬੀ ਹੁੰਦਿਆਂ ਵੀ ਮਾਝੀ, ਲਾਂਦੀ, ਪੋਠੋਹਾਰੀ, ਹੰਦੁਕ,
ਦੁਆਬੀ, ਡੋਗਰੀ, ਗੋਜਰੀ, ਪਠਾਣੀ, ਪੁਆਧੀ, ਰਾਠੀ, ਮਾਲਵੀ, ਜਾਂਗਲੋ ਅਤੇ ਸਰਾਇਕੀ ਦੇ ਨਾਂ ਨਾਲ ਜਾਣੇ ਜਾਂਦੇ ਨੇ। ਲਹਿਜੇ ਤੋਂ ਜ਼ੁਬਾਨ ਬਣਨ ਦਾ ਅਮਲ ਮਾਹਰੀਨ ਲਸਾਨੀਅਤ ਦੇ ਮੁਤਾਬਿਕ ਇੰਝ ਵਜੂਦ ਵਿੱਚ ਆਉਂਦਾ ਹੈ ਕਿ ਸਿਆਸੀ, ਮੇਸ਼ੀ ਅਤੇ ਮਾਸ਼ਰਤੀ ਹਾਲਾਤ ਦੀ ਵਜ੍ਹਾ ਤੋਂ ਇਹਨਾਂ ਵੱਖੋ ਵੱਖ ਹੁੰਦਾ ਵਿੱਚ ਆਇਆ। ਲਹਿਜਿਆਂ ਵਿੱਚੋਂ ਕਿਸੇ ਇੱਕ ਨੂੰ ਬਹੁਤਾ ਵਧਣ ਫੁੱਲਣ ਦਾ ਮੌਕਾ ਮਿਲ ਜਾਂਦਾ ਹੈ ਅਤੇ ਫਿਰ ਇਹ ਦੂਜਿਆਂ ਲਹਿਜਿਆਂ ਤੋਂ ਜ਼ਰਾ ਜ਼ਿਆਦਾ ਅੱਗੇ ਵੱਧ ਤਰੱਕੀ ਯਾਫਤਾ ਜ਼ੁਬਾਨ ਦੀ ਜਗ੍ਹਾ ਲੈ ਲੈਂਦਾ ਹੈ। ਇਹਦੇ ਬੋਲਣ ਅਤੇ ਲਿਖਣ ਵਾਲਿਆਂ ਦੀ ਗਿਣਤੀ ਵਿੱਚ ਇਜ਼ਾਫਾ ਹੋ ਜਾਂਦਾ ਹੈ, ਇਹਦੀ ਲਫਜ਼ਾਲੀ ਜ਼ਿਆਦਾ ਹੋ ਜਾਂਦੀ ਹੈ ਅਤੇ ਇਹਦੇ ਬੋਲਣ ਵਾਲਿਆਂ ਦੇ ਇਜ਼ਾਫੇ ਨਾਲ ਇਹਦਾ ਆਪਣਾ ਘੇਰਾ ਵੀ ਵੱਧ ਜਾਂਦਾ ਹੈ। ਇਸ ਸਿਲਸਿਲੇ ਵਿੱਚ ਅੰਗਰੇਜ਼ੀ ਜ਼ੁਬਾਨ ਦੀ ਮਿਸਾਲ ਪੇਸ਼ ਕੀਤੀ ਜਾ ਸਕਦੀ ਹੈ। ਇਹ ਜ਼ੁਬਾਨ ਆਪਣੇ ਬੋਲਣ ਵਾਲਿਆਂ ਦੀ ਸਿਆਸੀ, ਸਮਾਜੀ ਅਤੇ ਸਕਾਫਤੀ ਤਰੱਕੀ ਦੇ ਨਾਲ ਨਾਲ ਇੰਗਲੈਂਡ ਵਿੱਚੋਂ ਨਿਕਲ ਕੇ ਸਾਰੀ ਦੁਨੀਆ ਵਿੱਚ ਫੈਲ ਗਈ ਹੈ। ਇਹੋ ਹੀ ਬੋਲਣ ਅਤੇ ਸਮਝਣ ਵਾਲੇ ਲੋਕ ਹਰ ਥਾਂ ਮਿਲ ਜਾਂਦੇ ਨੇ। ਅਗਰ ਸਟੂਡੈਂਟ ਤੁਹਾਨੂੰ ਮੇਰੇ ਪੜ੍ਹਾਉਣ ਦਾ ਅੰਦਾਜ਼ ਅੱਛਾ ਲੱਗੇ ਤਾਂ ਲਾਈਕ ਕਰਿਓ, ਕਮੈਂਟ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਥੈਂਕ ਯੂ।